ਨਿਰੀਠਾ ਦੇਂਗੇ 2 ਤਰੀਕ ਨੂੰ ਗਾਣਾ ਆ ਰਿਹਾ ਆਪਣਾ ਧੱਕਾ ਸਾਰਿਆਂ ਦਾ ਪਤਾ ਲੱਗਣਾ ਚਾਹੀਦਾ ਕਮੈਂਟਾਂ ਕਮੁੰਟਾਂ 'ਚ ਅਤੇ ਸ਼ੇਅਰਿੰਗ ਸ਼ੂਰਿੰਗ ਦੇ ਵਿੱਚ ਇਲੀਗਲ ਪਿੰਡ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿੱਦਾਂ ਕਿ ਮੇਰਾ ਵੀਰ ਵੀਡੀਓ ਦੇਖ ਕੇ ਸਮਝ ਗਏ ਹੋਗੇ ਆਪਾਂ ਅੱਜ ਕਿਹਦੀ ਗੱਲ ਕਰਨ ਜਾ ਰਹੇ ਹਾਂ ਜੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਸਿੱਧੂ ਮੂਸੇਵਾਲੇ ਦੀ ਤੁਹਾਨੂੰ ਦੱਸਦੀ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਧੱਕਾ ਜੋ ਕਿ 2 ਤਰੀਕ ਨੂੰ ਰਿਲੀਜ਼ ਹੋ ਰਿਹਾ ਧੱਕੇ ਗਾਣੇ ਨੂੰ ਲੈ ਕੇ ਕੁਝ ਟੈਕਨੀਕਲ ਗੱਲਾਂ ਜੋ ਕਿ ਬਾਈ ਨੇ ਦੱਸੀਆਂ ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਵੀਡੀਓ ਦੇ ਵੱਲ ਠੀਕ ਹੈ ਜੀ ਸਾਰੇ ਜਣੇ ਤੁਸੀਂ ਅਗਲਾ ਕਰੋ ਸ਼ਰਨ ਸਪੋਰਟ ਜੀ ਪਾਜੀ ਜੀ ਪੋਰਟਰ ਗਾਣਾ ਆ ਰਿਹਾ ਜੀ ਸਾਡਾ ਅੱਜ ਫਲਾਨੀ ਕੰਪਨੀ ਸਾਡਾ ਗਾਣਾ ਆ ਰਿਹਾ ਜੀ ਤੁਸੀਂ ਸਾਡੇ ਤੁਸੀਂ ਇੱਥੇ ਵੀ ਆਹ ਐਪ ਤੇ ਵੀ ਸਾਡਾ ਗਾਣਾ ਸੁਣ ਸਕਦੇ ਹੋ ਐਪ ਤੇ ਵੀ ਸਾਡਾ ਗਾਣਾ ਸੁਣ ਸਕਦੇ ਹੋ ਇੰਨੇ ਵਿਊ ਹੋਣਗੇ ਸਾਡੇ ਇੰਨੇ ਕਮੈਂਟ ਹੋਣਗੇ ਬਲਾ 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 ਇੰਨੇ ਮਿਲੀਅਨ ਤੇ ਗਾਣਾ ਖੁੱਲ ਗਿਆ ਜੀ ਇੰਨੇ ਮਿਲੀਅਨ ਹੋ ਗਏ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਅੱਜ 50 ਪਹਿਲੇ ਦਿਨ ਸਾਡਾ 4 ਮਿਲੀਅਨ ਤੇ ਬਹੁਤ ਬਹੁਤ ਧੰਨਵਾਦ ਲੰਡੂ ਗੱਲਾਂ ਸਾਰੀਆਂ ਇਹ ਗਾਣਾ ਸੁਣਿਓ ਇੰਜੋਏ ਕਰੋ ਦਿਲ ਕਰਦਾ ਕਰਦੇ ਨਹੀਂ ਕਰਦਾ ਦਾ ਕਰਿਓ ਠੀਕ ਹੈ ਨਾ ਸਵਾਦ ਲਿਆ ਕਰੋ ਜ਼ਿੰਦਗੀ ਦਾ ਬਸ ਸਾਡਾ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੱਟੋ ਲਵ ਯੂ ਹੈ ਗੋਡ ਬਲੈਸ ਅਤੇ ਗਾਣੇ ਦੀਆਂ ਚਪੇੜਾਂ ਕਦੋਂ ਮਾਰਦੀਆਂ ਬਾਈ ਹਰੇਕ ਮਹੀਨੇ ਮਾਰਦਾ ਮੈਂ ਤਾਂ ਬਾਈ ਕਦੇ 4 ਮਾਰਦਾ ਕਦੇ 5 ਮਾਰਦਾ ਮਹੀਨੇ 'ਚ ਆਪਾਂ ਨੂੰ ਕੋਈ ਲੈਣਾ ਦੇਣਾ ਥੋੜ੍ਹੀ ਆ ਕੋਈ ਮਸਲਾ ਨਾ ਗਾਣਿਆਂ ਦੀ ਕਮੀ ਆ ਨਾ ਟਾਈਮ ਦੀ ਕਮੀ ਆ ਨਾ ਚਪੇੜਾਂ ਦੀ ਕਮੀ ਆ ਹਨਾ ਪਰ ਮੈਂ ਇਹ ਗੱਲ ਕਹਿਣਾ ਵੀਰੇ ਵੀ ਚੀਜ਼ਾਂ ਸਮਝਿਆ ਕਰੋ ਕਈ ਚੀਜ਼ਾਂ ਸਿਰਫ ਅਟੈਂਸ਼ਨ ਲਈ ਹੁੰਦੀਆਂ ਨੇ ਅਤੇ ਕੋਈ ਮਸਲੇ ਵਾਲੀ ਗੱਲ ਨਹੀਂ ਹਨਾ ਰਿਲੈਕਸ ਰਿਹਾ ਕਰੋ ਐਵੇਂ ਨਾ ਭੜਕਿਆ ਕਰੋ ਹਰੇਕ